अस्सलाम वालेकुम जी, मेरिया बहुत सारिया दुआवां तुहाडी फैमिली वास्ते, बच्चियां वास्ते, भैणां भरावां वास्ते, अब्बू अम्मी वास्ते, जिउंदे वसदे रहो, अल्लाह पाक तुहानू खुश रखे, ते हसण वास्ते, हस हस के ढिड च दर्द कराउण वास्ते बिल्कुल तैयार हो जाओ, तुहानू बहुत ज़्यादा मज़ा आउण लगा है हुण। ते दूसरी गल है कि मेरा चैनल जिहड़ा आ उह जिहड़े दोस्तां ने हाले तक सबसक्राइब नहीं किया, अगर तुसीं पहली बारी मेरी कॉल सुन रहे हैं तो आके सब तो पहले मेरा चैनल सबसक्राइब करना, उस तो बाद जिहड़ी है कॉल सुनना शुरू करनी है। लो जी, आपां नंबर मिलाउने, तैयारी फड़ लो जरा। हेलो। हेलो, हाँ जी, सलाम अलैकुम। वालेकुम सलाम चाचा जी। हाँ जी, हाँ जी, तुसी किराने वाले बोल रहे हैं चाचा जी? हाँ भाई, कौन है? हाँ जरा सौदा लिखियो। कौन बोलता भाई? राणा इजाज गल कर रहा, सौदा लिखियो। अच्छा राणे, की हाल ठीक है? हाँ जी, अल्लाह का शुक्र जी। हाँ बढ़िया, ओ फड़ा रे पैड़ फड़ा रे, ते आ जाना सी, आप ले जाना सी सौदा यार। नहीं वो बस मैं मुंडा भेजूंगा ते वो ले जूगा, ते तुसी ना सौदा लिखो जल्दी। हाँ जी, घर काम होर बड़े। हाँ जी बोलो। हाँ जी, ऐदा करो, चौल केड़े पला, चौल केड़े केड़े अपने? चौल अपने को पुराने बासमती चौल है, बहुत सोने चौल है, सारे लेके जाते, देखा शेखा दी अपने को लेके जाते हैं। आज ब्याह बुआ वाले? हाँ जी, सारे बेफिक्र हो जा रहे हैं, तेनू को दिमाग लगा। चलो ऐदा करो, 20 किलो चौल लिखो। 20 सिर सोए हो गए चौल बासमती। अच्छा, और ते उस तो बाद तुसी ऐदा करो के 5 किलो घ्यो। 5 किलो घ्यो। घ्यो चंगा है ना अपने को जी? ओ बेफिक्र है पुत, अगे कदे माड़ी आंटी पकी है घर तां गल कर, है कड़ी गल। 5 किलो घ्यो हो गया जी। 5 किलो घ्यो हो गया। 10 किलो चीनी लिखो जी। 10 किलो चीनी। हाँ, और ते वड्डा पैकेट जेड़ा ना अद्धा किलो वाला, हाँ वो लिख दियो, पत्ती दा एक दा, 40 पत्ती। 40 40 पत्ती ए हो गया वड्डा किलो वाला पैकेट। और अद्धा किलो वाला, अद्धा किलो पोता किलो ही ला ला यार, अद्धा किलो के मुक जाती है छेती ता। चलो कर दियो किलो वाला, किलो यार किलो। अच्छा, पाइया गरम मसाला साबत। पाइया गरम मसाला साबत, पाइया पीसिया है भाई, एक पाओ पाओ दे दे नुक्ते। ओए होए, को कितने तीन नुक्ते होंदे आ? तीन नहीं आ, पाओ पीसिया। हां ते 3 किलो सरफ कर दियो। 3 किलो सरफ। 6 गाचियां कर दियो तुसी नहाउण वाला साबण। 3 गाचियां। 6 6 6 गाचियां। हां जी, नहाउण वालियां। हां जी, नहाउण वालियां 6 गाचियां, नहाउण वालियां हो गया। ते ਤੁਸੀਂ ਇੱਦਾਂ ਕਰੋ, ਕੋਈ 10 ਕੁ ਗਾਚੀਆਂ ਜਿਹੜੀਆਂ ਨਾ ਵੱਡੀਆਂ ਕੱਪੜੇ ਧੋਣ ਵਾਲੀਆਂ। 10 ਗਾਚੀਆਂ ਕੱਪੜੇ ਧੋਣ ਵਾਲੀਆਂ, ਕੱਪੜੇ ਧੋਣ ਵਾਲੀ ਆ ਹੋ ਗਈ ਜੀ, ਹੋ ਗਿਆ। ਅੱਛਾ, ਪਾਈਆ ਮਿਰਚਾਂ ਕਰ ਦਿਓ ਤੁਸੀਂ, ਪੀਸੀਆਂ ਹੀ ਆ? ਪਾਈਆ ਮਿਰਚਾਂ ਪੀਸੀਆਂ, ਕਮੋੜੀ ਮਿਰਚ ਜਿਹ ਚ ਮਿਕਸ ਹੁੰਦੀ ਹੈ। ਆਹੋ। ਅੱਛਾ, ਤੇ ਅੱਧਾ ਕਿਲੋ ਦਾਦੜੀਆਂ ਹੀ ਕਰ ਦਈਓ। ਅੱਧਾ ਕਿਲੋ ਦਾਦੜ। ਹਾਂਜੀ, ਦਾਦੜ ਮਿਰਚ। ਓ ਪੈਸਲ ਤਾਂ ਤੁਸੀਂ ਫੜਾ ਹੋਏ, ਓ ਨੰਨਿਆ, ओ नन्या, ओए अन्या, अन्या, हाँ भैया, हाँ भैया, हाँ केड़ी पोत केड़ी लगाई? दादड़ मिर्च अद्धा किलो। दादड़ मिर्च, एक मिनट है यार, इधर से काम आता है। चल भैया, हो गई, आगे हो गई जी, अद्धा किलो। हाँ बस ये सारा कुछ जेड़ा ना ही करना है, ते किन्ने पैसे तेरा हिसाब लाओ? ते और कोई नहीं, कोई दाल दलिया, कोई गोड़, कोई गाल, कोई बात हो? नहीं, मैनू याद आ गया तो मैं दस दूंगा फिर। चल, ए तेरिया आइटमां हो गई, 1 2 3 4 5 6 7 9 आइटमां हो गई तेरिया। ठीक है, ए बन गए तेरे कैलकुलेटर उरे कर गया का, एक मिनट, 25 250 40 7 7 11,055 रुपये बन दे तेरे। 11,055 रुपये? आहो, ओ किदा बन गए? करा दा पैक सारा दा समान। नहीं, 11,000 ਕਿਦਾਂ ਬਣ ਗਿਆ ਜੀ ਇਹ? ਐਦਾਂ 11 ਪਾ ਕੇ ਅੱਗੇ 55 ਲਿਖ ਦਈਏ ਤਾਂ 11,055 ਬਣ ਗਏ ਯਾਰ, ਕਿਉਂ ਤੰਗ ਕਰਦਾ ਰਾਣਿਆ? ਓਹੋ, ਅੱਛਾ ਜੀ, ਤੁਸੀਂ ਇਹ ਦੱਸੋ ਕਿ ਬਦਾਮ ਕੀ ਭਾਅ ਲਾਏ? ਬਦਾਮ 360 ਰੁਪਏ ਪਾਈਆ ਲਾਏ ਆ, ਵੱਡੇ ਮੋਟੇ ਬਦਾਮ ਆ। 360 ਰੁਪਏ ਪਾਈਆ?
ਬਦਾਮ ਪਾਈਆ ਦੇ ਹਿਸਾਬ ਨਾਲ ਕੌਣ ਦਿੰਦਾ? ਹੋਰ ਕਿਹੜੇ ਹਿਸਾਬ ਨਾਲ ਦੇਈਦੇ ਆ ਪੁੱਤਰ? ਬਦਾਮ ਤੇ 50 ਪੈਸੇ ਦੀਆਂ 3 ਦਰਜਣਾ ਆਉਂਦੀਆਂ। ਬਦਾਮ? ਹਾਂਜੀ ਉਹ ਤੇ ਉਹ ਬਦਾਮ ਨਹੀਂ ਹੁੰਦੇ, ਉਹ ਜਿਹੜੀਆਂ ਬਦਾਮ ਕੌਣ ਦਿੰਦਾ ਦਰਜਣਾ? ਭਾਦਰ ਦਿਮਾਗ ਖਰਾਬ ਹੋਇਆ। ਉਹ ਬਦਾਮ ਦਰਜਣਾ ਦੇ ਹਿਸਾਬ ਨਾਲ ਮਿਲਦੇ ਆ? ਉਹ ਬਦਾਮ ਹੈ ਕਿ ਕਿੰਨੂ ਆ? ਕਮਾਲ ਹੋਈ ਆ ਯਾਰ, ਅਖੇ ਉਹ ਦਰਜਣਾ ਦੇ ਭਾਅ ਬਦਾਮ ਆ ਤੇ ਚੌਲ ਕੀ ਭਾਅ ਲਾਏ? ਚੌਲ ਤਾਂ ਲਾਏ ਤੈਨੂੰ ਮੈਂ 130 ਰੁਪਈਆ ਕਿਲੋ, ਪੁਰਾਣਾ ਬਾਸਮਤੀ ਆ। ਕਿਲੋ? ਹਾਂ। ਹੁਣ ਚੌਲ ਤੇ ਜਿਹੜੇ ਆ ਇਹ 125 ਰੁਪਏ ਦੇ 3 ਫੁੱਟ ਨਹੀਂ ਹੁੰਦੇ ਚੌਲ? ਹਾਂਜੀ। ਉਹ ਤੂੰ ਪਹਿਲੇ ਘਰੋਂ ਪੁੱਛ ਲੈ ਵੀ ਤੂੰ ਚੌਲ ਲੈਣੇ ਸੀਗੇ ਜਾਂ ਕਿ ਪੈਪ ਲੈਣੇ ਸੀਗੇ, ਕਿਤੇ ਟੂਟੀ ਦਾ ਕੰਮ ਸੀ ਤਾਂ ਕਰਿਆਂਦੇ ਵਾਲਿਆਂ ਨੂੰ ਫੋਨ ਕਰਦਾ, ਦਿਮਾਗ ਖਰਾਬ ਕਰੀ ਜਾਂਦਾ। ਨਹੀਂ ਸਾਰੀ ਦੁਨੀਆ ਜਿਹੜੀ ਆ ਉਹ ਚੌਲ ਫੁੱਟਾਂ ਦੇ ਹਿਸਾਬ ਨਾਲ ਦਿੰਦੀ ਆ। ਅਗਲੇ ਨੂੰ ਕੋਲ ਰੱਖਿਆ ਮੇਚੂ, ਉਹ ਇੰਚੀ ਟੇਪ ਜਿਹੜਾ ਹੁੰਦਾ ਨਾਪ ਕੇ ਚੌਲ ਮਿਲਦੇ ਆ। ਬਾਬਾ ਲੱਖ ਲਾਣਾ ਤਾਂ ਕੌਣ ਦਿੰਦਾ, ਤੋਲ ਤੋਲ ਕੇ ਦੇਈਦੇ ਆ ਪਾਗਲਾ। ਉਹ ਤਾਂ ਤੇਰਾ ਦਿਮਾਗ ਚੱਲ ਗਿਆ, ਤੇਰੀ ਉਮਰ ਇੰਨੀ ਹੋ ਗਈ ਨਾ, ਲੈ ਕੇ ਚੌਲ ਫੁੱਟਾਂ ਨਾਲ ਦੇਣੇ ਆ। ਹਾਂ ਉਹ ਤਾਂ ਫੁੱਟ ਤੇਰੇ ਤੇ। ਵਾਹ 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 ਵਾਹ, ਤੋਲ ਕੇ ਤੂੰ 10 ਕਿਲੋ ਚੌਲ ਕਹੇ ਤੇ ਮੈਂ ਤੋਲ ਕੇ ਦੇਣੇ ਆ। ਚੀਨੀ? ਚੀਨੀ ਤਾਂ ਮੈਂ ਲਾਈ ਆ 80 ਰੁਪਏ ਕਿਲੋ। ਓਏ ਅਸਤਗਫੁਰਲਾ, ਤੇਰਾ ਦਿਮਾਗ ਚੱਲ ਗਿਆ। ਕਿਉਂ ਕੀ ਹੋਇਆ? ਇਹ ਤਾਂ 50 ਪੈਸੇ ਦੀ ਖੋਤਾ ਰੇੜੀ ਆ ਜਾਂਦੀ ਹੈ ਪੂਰੀ ਭਰ ਕੇ ਚੀਨੀ ਦੀ। ਪੁੱਤ ਮੈਨੂੰ ਇੱਕ ਗੱਲ ਦੱਸ। ਹਾਂਜੀ। ਆ ਤੇਰੇ ਲਾਗੇ ਕਿਤੇ ਡਾਇਨਾਸੌਰ ਤਾਂ ਨਹੀਂ ਫਿਰਦਾ ਜਾਂ ਮੁਹੰਮਦ ਬਿਨ ਕਾਸਮ ਦੀ ਹਕੂਮਤ ਆ ਤੁਹਾਡੇ ਦੌਰ ਚ, ਜਾਂ ਬੇੜਾ ਕਰਕੇ ਕਿਤੇ ਤੇਰੇ ਸਾਹਮਣੇ ਝਾਤੀ ਮਾਰ ਕਿਤੇ ਕਿਲਾ ਤਾਂ ਨਹੀਂ ਬਣਦੇ ਆ? ਬੜੇ ਅਫਸੋਸ ਦੀ ਗੱਲ ਆ ਯਾਰ, ਪਤਾ ਨੀ ਬਾਬਾ ਤੇਰਾ ਦਿਮਾਗ, ਪਤਾ ਨੀ ਤੂੰ ਪਾਗਲ ਆ ਕਿ ਪਤਾ ਨੀ ਤੂੰ ਹੀ ਪਾਗਲ ਬਣਿਆ ਪਿਆ ਇਸ ਟਾਈਮ। ਬੜੀ ਅੱਛਾ, ਇਹ ਗਾਚੀ ਦਾ ਕੀ ਹਿਸਾਬ ਆ? ਸਾਬਣ ਵਾਲੀ ਦਾ? ਸਾਬਣ ਵਾਲੀ ਗਾਚੀ ਤੂੰ ਕਿੰਨੀਆਂ 6 ਕਰਾਈ ਹੈ ਨਾ? ਹਾਂਜੀ। ਅੱਧ 40 ਰੁਪਈਏ ਦੀ ਇੱਕ, ਇੱਕ 40 ਰੁਪਏ ਦੀ, 6 ਜਗੋ 24 240 ਬਣ ਗਏ ਇੱਕ ਗਾਚੀ। ਇੱਕ ਗਾਚੀ 40 ਦੀ ਓਏ ਗਾਚੀ। ਓ ਭਾਈ ਇਹ 125 ਰੁਪਈਏ ਦੇ 6 ਸੈਂਕੜੇ ਆਉਂਦੇ ਆ ਗਾਚੀਆਂ ਦੇ। ਬੱਲੇ ਬੱਲੇ ਬੱਲੇ, 125 ਰੁਪਈਏ ਦੇ 6 ਸੈਂਕੜੇ? 125 ਰੁਪਏ ਦੀ 600 ਗਾਚੀ ਆਉਂਦੀ ਹੈ ਨਹਾਉਣ ਵਾਲੀ। ਬੇਟਾ 125 ਰੁਪਈਏ ਦੀ ਉਂਗਲੀ ਧੋਣ ਵਾਲੀ ਗਾਚੀ ਨਹੀਂ ਆਉਂਦੀ, ਤੂੰ ਤੂੰ ਨਹਾਉਣ ਵਾਲੀਆਂ 6 ਕਰਾਈਆਂ ਵੇਖੋ, ਲੱਖ ਲਾ ਲੈ ਤਾ ਬਈ। ਬਾਬਾ ਮੈਂ ਫੋਨ ਕਾਹਤੋਂ ਕਰ ਬੈਠਾ ਤੈਨੂੰ? ਉਹ ਤੈਨੂੰ ਮੈਂ ਸਮਾਂ ਮਹੱਲੇਦਾਰ ਜਾਣ ਕੇ ਸਸਤੀ ਚੀਜ਼ਾਂ ਦਿੱਤੀਆਂ ਤੇ ਤੂੰ ਮੇਰੇ ਅੱਗੇ ਲੱਗਾ ਹੋਇਆ ਵੀ ਜਿਹੜੀ ਸ਼ੱਕ ਕਿਲੋਆਂ ਚ ਦੇਈ ਦੀ ਉਹ ਫੁੱਟਾਂ ਨਾ ਕਰੀ ਜਾਂਦਾ ਮਰਨੇ ਆ। ਵਾਹ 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 ਵਾਹ, ਕਮਾਲ ਹੋਈ ਤੈਨੂੰ ਮਾਰੇ ਉਹ ਪਰੇ ਮਾਰੇ ਕਫਾ ਹੋਣਿਆ ਸਾਰੀ ਖੰਡ ਮੇਰੇ ਤੇ ਰੋੜ ਦਿੱਤੀ ਆ, ਰਾਤ ਦੀਆਂ ਮੱਖੀਆਂ ਨੇ ਜਾਲ ਖਾਧੀ ਆ। ਆਹੋ ਬੁੱਢੀ ਕੋਲ ਹੁਣ ਮੁਕਾ ਪੈਸੇ ਦੇ ਉਹਨੂੰ, ਕਿੰਨਾ 100 ਹੋਇਆ? ਤਾਂ 100 ਤੇ ਫੜ ਲਾ ਪਹਿਲੇ ਬਕਾਇਆ ਦੇਈ ਜਾਂਦਾ ਉਹਨੂੰ। ਕੀ ਆ ਬੀਬੀ ਤੇਰਾ? ਹਾਂਜੀ। ਚਾਹ ਦੀ ਪੱਤੀ? ਚਾਹ ਦੀ ਪੱਤੀ ਮੈਂ ਤੈਨੂੰ ਲਾਈ ਆ ਪੁੱਤ, ਡੱਬੀ ਆਉਂਦੀ ਆ 110 ਦੀ ਜਿਹੜੀ ਅੱਧ ਪਾ ਹੁੰਦੀ ਆ, ਤੂੰ ਕਿਲੋ ਮੰਗੀ ਆ। ਹਾਂਜੀ। ਆ ਤਾਂ ਕਿਲੋ ਮੇਰੇ ਕਿੰਨੇ ਦੀ ਬਣ ਗਈ ਆ? ਕਿਲੋ ਬਣ ਗਈ ਆ ਕੋਈ 1800-2000 ਦੀ। ਮੈਂ ਤੈਨੂੰ 1750 ਰੁਪਈਏ ਲਾਏ ਆ। ਉਹ ਬਈ ਅਸਤਗਫਰੁੱਲਾ, ਬਈ ਅਸਤਗਫਰੁੱਲਾ ਬੜੀ ਜਾਣ, ਮੈਂ ਤੈਨੂੰ ਕੋਠੇ ਤੋਂ ਧੱਕਾ ਦੇਣ ਲੱਗਾ। ਅਸਤਗਫਰੁੱਲਾ। ਉਹ ਭਾਈ ਇਹ ਜਿਹੜੀ ਚਾਹ ਦੀ ਪੱਤੀ ਆ ਨਾ, ਇਹ 75 ਪੈਸੇ ਦੀ 3 ਮਾਣ ਆਉਂਦੀ ਆ। ਬੱਲੇ ਉਹ ਬੱਲੇ ਉਹ ਤੇਰੇ ਜਵਾਨੀਆਂ, ਉਹ ਬੱਲੇ ਇਹ ਪੁੱਤ। ਹਾਂਜੀ। ਮੈਨੂੰ ਇੱਕ ਗੱਲ ਦੱਸ। ਹਾਂਜੀ। ਤੁਹਾਡੇ ਘਰ ਮੇਰਾ ਗੱਲ ਹਲੇ ਉਹ ਕੀ ਕਹਿੰਦੇ ਹੁੰਦੇ ਆ ਬਈ ਉਹ ਹਲੇ ਵੀ ਉਹ ਹਲੇ ਤੁਹਾਨੂੰ ਇਹ ਤਾਂ ਨਹੀਂ ਨਾ ਪਤਾ ਕਿ ਵੀ ਅੱਗ ਕਾਹਦੇ ਨਾਲ ਬਾਲੀ ਦੀ ਆ? ਮੈਨੂੰ ਲੱਗਦਾ ਕਿ ਵੀ ਤੁਹਾਡੇ ਇਲਾਕੇ ਦੇ ਵਿੱਚ ਹਲੇ ਸਭ ਤੋਂ ਵੱਡੀ ਦਰਿਆਫਤ ਪਾਥੀ ਹੋਈ ਹੋਣੀ ਆ। ਪਤਾ ਨੀ ਯਾਰ, ਦਿਮਾਗ ਖਰਾਬ ਹੋ ਗਿਆ ਬਾਬਾ ਤੇਰਾ। ਦਿਮਾਗ ਤੇਰਾ ਖਰਾਬ ਆ, ਕਮਾਲ ਹੋਇਆ 2020 ਦੀ ਵਿੱਚ ਸੌਦਾ ਲਿਖਾਉਂਦੇ ਕਰਿਆ ਨੇ ਇਹਨਾਂ ਨੂੰ, ਤਾਂ ਗੱਲਾਂ ਤੂੰ ਉਸ ਦੌਰ ਦੀਆਂ ਕਰੀ ਜਾਂਦੀਆਂ ਜਦੋਂ ਬੰਦੇ ਨੂੰ ਨਾ ਪਾਉਣ ਨੂੰ ਕੋਈ ਕੱਪੜਾ ਲੱਭਦਾ ਸੀ, ਨਾ ਬਾਲਣ ਨੂੰ ਅੱਗ ਲੱਭਦੀ ਸੀ। ਦੱਸੋ ਯਾਰ, ਪਤਾ ਦੱਸੋ ਦੱਸੀ ਤੇ ਜਾਣਾ ਤੈਨੂੰ। ਦਿਮਾਗ ਚੱਲ ਗਿਆ ਬਾਬੇ ਦਾ। ਦਿਮਾਗ ਚੱਲ ਗਿਆ, ਦਿਮਾਗ ਕਿ ਵਸਪਾ, ਦਿਮਾਗ ਚੱਲ ਪਿਆ। ਪੈਸੇ ਦੇ ਆ ਕੇ ਸਬੂਤ ਸੌਦਾ ਚੋਗਾ ਬੜਾ ਤੇਰਾ, 11,055 ਰੁਪਏ ਬੜੇ। ਉਹ ਭਾਈ ਆ ਜਿੰਨਾ ਸੌਦਾ ਹੈ ਨਾ,
ਇਹ 13 14 ਪੈਸੇ ਦਾ ਸਾਰਾ ਆ ਜਿੰਨਾ ਸੌਦਾ ਆ ਹਾਂਜੀ ਮੈਂ ਕਹਿੰਦਾ ਜਿੰਨਾ ਸੌਦਾ ਹੈ ਨਾ ਪੂਰੀ ਦੁਕਾਨ 'ਚ ਹਾਂਜੀ ਮੈਂ ਅੱਗ ਲਾ ਦੇਣੀ ਆ ਮੈਂ ਠੋਕਣਾ ਵੀ ਨਹੀਂ ਇਹੋ ਜਿਹੀ ਦੁਕਾਨਦਾਰੀ ਤੇ ਤੇਰੇ ਵਰਗੇ ਗਾਹਕ ਆ ਜਾਵੇ ਜਿੰਨਾ ਸੌਦਾ ਬੜੇ ਅਫਸੋਸ ਦੀ ਗੱਲ ਆ ਯਾਰ ਕੀ ਅਫਸੋਸ ਦੀ ਕੀ ਤੇ ਫੌਤਗੀ ਹੋ ਗਈ ਦੁਕਾਨ ਤੇ ਜੇ ਤੇਰਾ ਕਦੇ ਸੌਦਾ ਮਰ ਗਿਆ ਜੇ ਤੇ ਸਰਮ ਦਾ ਪੈਕਟ ਮੇਰੇ ਪੈਰ ਥੱਲੇ ਆ ਗਿਆ ਫੌਤ ਹੋ ਗਿਆ ਕੋਈ ਅਫਸੋਸ ਦੀ ਗੱਲ ਆ ਤੇਰੇ ਕੋਲ ਆਪਾਂ ਸੌਦਾ ਲੈਣਾ ਹੀ ਨਹੀਂ ਮੇਰੇ ਕੋਲ ਤੂੰ ਕਿੱਦਾਂ ਨਹੀਂ ਲੈਣਾ ਸੌਦਾ ਜਿਹੜਾ ਮੈਂ ਤੋਲਿਆ ਮੈਂ ਇਹਦਾ ਕੀ ਕਰਨਾ ਭਾਈ ਜੋ ਮਰਜ਼ੀ ਕਰ ਕਰ ਨਾ ਕਰ ਸਾਨੂੰ ਇਸ ਗੱਲ ਨਾਲ ਕੋਈ ਨਹੀਂ ਮੈਂ ਤੇਰੇ ਬੂਹੇ ਕੇ ਰੱਖ ਹੋਣਾ ਤੇਰੇ ਪੇ ਕੋਲ ਮੈਂ ਹਜ਼ਾਰ ਲੈਣਾ ਜੇ ਇੱਕੋ ਹੀ ਗੱਲ ਕਰੂੰਗਾ ਕਰ ਜੇ ਤੂੰ 30 ਪੈਸੇ ਸਾਰੇ ਸੌਦੇ ਦੇ ਲੈਣੇ ਆ 30 ਪੈਸੇ 30 ਪੈਸੇ 30 ਯਾਨੀ ਕਿ ਸਾਰੇ ਸੌਦੇ ਦੇ 30 ਪੈਸੇ ਹਾਂਜੀ ਜਿਹੜੇ ਇਹ 30 ਪੈਸੇ ਯਾਨੀ ਕਿ 1 ਰੁਪਏ ਦੇ ਜਿਹੜਾ 30 ਪੈਸੇ ਉਹ ਪਰਸੋਂ ਮੈਂ 40 ਪੈਸਿਆਂ ਦੀ ਮੱਝ ਲੈ ਕੇ ਆਇਆ ਬੱਲੇ ਬੱਲੇ 40 ਪੈਸੇ ਦੀ ਮੱਝ ਲੈ ਕੇ ਆਇਆ ਹਾਂਜੀ ਤੇ ਪੁੱਤ ਫਿਰ ਉਹਦਾ ਮੈਨੂੰ ਲੱਗਦਾ ਉਹ ਦੁੱਧ ਵੀ ਜਿਹੜਾ ਦਿੰਦੀ ਹੋਣੀ ਹੈ ਨਾ ਐ ਤੁਸੀਂ ਹੱਥ ਨੂੰ ਮਾਲ ਕੇ ਸਿਰ ਨੂੰ ਲਾ ਲੈਂਦੇ ਹੋਣੇ ਆ ਹਣਾ ਇੰਨਾ ਦੁੱਧ ਦਿੰਦੀ ਹੋਣੀ ਪਤਾ ਨਹੀਂ ਯਾਰ ਤੂੰ ਅੱਲਾ ਮਾਫੀ ਦੇਵੇ ਚਾਚਾ ਤੇਰਾ ਦਿਮਾਗ ਚੱਲ ਗਿਆ ਡਾਕਟਰ ਨੂੰ ਦਿਖਾ ਕਿਸੇ ਨੂੰ ਓਏ ਉਹ ਪੁੱਤ ਉਹ ਤੇਰੇ ਲੱਗੇ ਹੋ ਕਿਦੋਂ ਮੈਨੂੰ ਇਹ ਦੱਸ ਕੋ ਉਠਾ ਲੈ ਤੇ ਦੇ ਕਰਦਾ ਹੈ ਕਾਫਲੇ ਕਿਸੇ ਉਸ ਦੌਰ ਚ ਮੈਨੂੰ ਫੋਨ ਕਰ ਦਿੱਤਾ ਤੂੰ ਮੈਂ ਆਪਾਂ ਸੌਦਾ ਲੈਣਾ ਨਹੀਂ ਬਸ ਗੱਲ ਖਤਮ ਜੀ ਉਹ ਤੂੰ ਨਾਲ ਆ ਜਿੰਨੇ ਤੇਰੇ ਕੋਲ ਪੈਸੇ ਨਾ ਪੋਤੇ ਤੋਂ ਬਹੁਤਾ ਸੌਦਾ ਮੈਂ ਬਾਹਰ ਛੱਡ ਦੇਣਾ ਰਾਤ ਨੂੰ ਇਕੱਠਾ ਕਰਕੇ ਮੈਂ ਫੋਨ ਬੰਦ ਕਰਨ ਲੱਗਾ ਜੀ ਓਕੇ ਜੀ ਤੂੰ ਫੋਨ ਬੰਦ ਕਰ ਮੈਂ ਤੁਹਾਡੇ ਘਰ ਬਾਹਰ ਰੱਖ ਲੈਣਾ ਪੂਰਾ ਆ ਜਾ ਆ ਜਾ ਆ ਜਾ ਮੈਂ ਆ ਰਿਹਾ ਓਕੇ ਚਲੋ ਠੀਕ ਹੈ ਆ ਜਾ ਆ ਜਾ ਆ ਜਾ ਤੂੰ ਐਡਾ ਰਹਿੰਦਾਰੀ ਪਾਗਲ ਬਾਬਾ ਪਾਗਲ ਤੇ ਆ ਪਿਓ ਤੇਰਾ ਦਾਦਾ ਤੇਰਾ ਬਾਬਾ ਉਹ ਬੰਦ ਕਰ ਬੰਦ ਕਰ ਆ ਪੂਰਾ ਕੇ ਸੌਦਾ ਸੁੱਟ ਗਿਆ ਸਾਰਾ ਮੈਂ ਵੇਖਦਾ ਕਿਦਾਂ ਪਾਹੜੀ ਦਿੰਦੇ ਚਲ ਜਾ ਦਵਾਈ ਲੈ ਚੱਲ ਕੇ ਕਿਤੇ ਜਾ